الحمد لله الحمد لله رب العالمين والعاقبة للمتقين والصلاة والسلام على سيد الأنبياء والمرسلين أما بعد فأعوذ بالله من الشيطان الرجيم بسم الله الرحمن الرحيم ولقد نصر لكم الله ببدر وأنتم أذلة فاتقوا الله لعلكم تشكرون ولقد نصركم الله ببدر وأنتم أذلة فاتقوا الله لعلكم تشكرون آمنت بالله وصدق الله العظيم وصدق رسوله النبي الكريم الأمين يا رسول الله انظر حالنا يا رسول الله انظر حالنا یا رسول اللہ انظر حالنا یا حبیب اللہ اسم قالنا اننی فی بحر غم مغرق خذ یدی سہل لنا اشکالنا یا صاحب الجمال و یا سید البشر من وجهك المنير لقد نفر القمر لا يمكن الثناء كما كان حقه بعد از خدا بزرگ تو قصہ مختصر امدادکن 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 از رنج و غم آزادکن در دین و دنیا شادکن دستیم دادکن دستیم دادکن یا غوث اعظم دستگیر گنج بخش فیض عالم مظہر نور خدا ناقصاں را پیر کامل کاملا راہ رہنما ان اللہ وملائکتہ یصلون علی النبی یا ایھا الذین آمنوا صلوا علیہ وسلموا تسلیما الصلاۃ والسلام علی رسول اللہ وصحابہ یا نبی اللہ صلات و سلام علی سیدنا یا رسول اللہ وعلی آلک و صحابک یا نبی اللہ رحمت کا ہے دروازہ کھلا رحمت کا ہے دروازہ کھلا مانگ ارے ماں رحمت کا ہے دروازہ کھلا
مانگ رے ماں دیتا ہے کرم ان کا صدا مانگ ارے ماں منگا والا آ جائے نا پھر منگ کی لوڑ ہی نہیں منگن کا والا آ جائے پھر منگن کی لوڑ دیتا ہے کرم ان کا صدا مانگ ارے رحمت کا دروازہ کھلا مانگ ارے مدینے کی دعا مانگ ارے ماں ہر وقت مدینے کی دعا مانگ ارے ماں آ جائے گا تہبہ سے بلاوا کسی بھی رو ہر وقت مدینے مانگ ارے ماں ہر وقت مدینے کی دعا مانگ ارے ماں آ جائے گا تہبہ سے کسی آ جائے گا خاموش کھڑا مانگ ارے ماں کس لیے خاموش کھڑا مانگ ارے ماں مایوس نہ ہو یہ میرے لجپال قدر ہے مایوس نہ ہو نہ ہو یہ میرے لجپال قدر ہے کس لیے خاموش کھڑا مانگ ارے ماں بھر جائے گا کر
کشکول مرادوں سے تیرا بھی بھر جائے گا کشکول مرادوں سے تیرا بھی بن کر میرے آقا کا دادا مانگ ارے ماں رحمت کا ہے دروازہ کھلا دیتا ہے کرم کا صدا مانگ ارے ماں کا صدا مانگ ارے ماں ٹینشن نہیں لینی بھی اللہ دی راہ چ جانے نے سارے جڑے پیسے تو لبدے پے نا بھی اللہ دی راہ چ جانے دیتا ہے کرم ان کا صدا جائے گا کشکول مرادوں سے تیرا بھی جائے گا کشکول تیرا تیرا بھی بن کر میرے آقا کا گدا مانگ ارے ماں سرکار سے سرکار کو مانگوں گا نیازی سرکار سے سرکار کو مانگوں گا نیازی سرکار سے سرکار سرکار سے سرکار کو مانگوں گا نیازی سرکار نے جس وقت کا مانگ ارے ماں رحمت کا ہے دروازہ کھلا رحمت کا ہے دروازہ کھلا مانگ ارے ماں
کرم ان کا ستا جی بوے تو خیر ملے نا تو بندہ نال دن بھی دستا ہے کہ ایس بوئی خیر لب دی جائے جٹکی جی مثال ہے سمجھان واسطے کسی کے بوے جس بوے تو خیر لبے نا تو بندہ دوجے بندے بندہ ایس بوئی خیر لب دی ہے ایس بوئی وہ جدو انہوں لب دی پھر اگلے وہ دستا ہے ٹھیک ہے نا اگلے پھر وہ دستا ہے اگلے پھر وہ دستا دستیا دستیا کہاں تک جانا ہے دیتا ہے کرم ان کا صدا مانگ رہے ماں دیتا ہے کرم ان کا صدا مانگ رہے ماں دیتا ہے کرم ان کا صدا تن تے جڑے کپڑے نے نا تن تے کپڑے نے یہ بھی میرے نہیں یہ بھی میرے نہیں میں خریدن دے قابل ہی نہیں میں خریدن دے قابل ہی نہیں دیتا ہے کرم ان کا صدا کرم ان کا صدا مانگ رہے ماں دیتا ہے کرم ان کا صدا مانگ رہے ماں زندگی چ جیسے بندے نو دو طریقے آ گئے نا بندہ مردا نہیں زندگی دے میں تاریخ پڑھتا پیا سا اپنا وہ اندر لکھا ہے کہ زندگی دے دو اصول نے جنگ دے دو اصول نے آئینے دے دو رخ نے ہر چیز دی دو چیزاں نے صحیح غلط درست غلط مذکر مونس الفاظ معنی ہر چیز دے دو پہلو نے یعنی دو رخ نے ٹھیک ہے جی جنگاں دے بھی دو رخ نے فتح دے بھی دو رخ نے دیتا ہے کرم ان کا صدا زندگی دے دو اصول نے جن اصول اپنا لے وہ مردہ نے جنوں منگن دا والا آ گیا جنوں منگن دا والا آ گیا خالی وہ بھی نہیں جانا تے جنوں ترلا مرن دا والا آ گیا جانا وہ بھی دیتا ہے کرم ان کا صدا ترلا مار لیا ترلا مار لیا تو اگلا من جانا ترلا مارنے کی جانچ ہوئے نا ترلے کی تو بندہ کسی کا ترلا مارے نا تو اگلا من جانا دیتا ہے کرم ان کا صدا جنی منگن کی جانچ مراسیاں ہوئے نا تو کسی نے نہیں پوچھو کیوں منگن دے وچ میں جس بندے اندر میں ہوئے گی وہ منگے گا نہیں وہ منگے گا بولو نا جڑے بندے اندر میں ہوئے بندہ کسی کو منگتا کچھ ہے اور جڑی اندروں میں مارو گے نا جدو میں مر جاوے گی نا میری گل سمجھ آ رہی ہے تمہیں میں مثال دے رہا تمہیں سمجھا رہا ہوں مثال دے کے منگن تو مراد ہے منگن تو مراد یہ وے کہ میں مارنا یہ منگنا وہ نہیں میں کہہ رہا کہ جڑا گلی گلی منگنا بوے بوے منگنا نہ وہ جڑا ایک بوے منگتا ہے نا انہوں خیرات اتو لب جائے دوجے بوے جانتا ہی نہیں اور جگہ جگہ منگنا فقیران دا کام ہے درویشاں دا نہیں اور درویش منگتا نہیں
ਇੱਕ ਗੱਲ ਹੋਰ ਯਾਦ ਰੱਖਿਓ, ਜੇ ਤੁਹਾਡੇ ਕੋਲ ਕੋਈ ਮੰਗਣ ਵਾਲਾ ਆ ਜਾਵੇ ਨਾ ਤੇ ਖੁਸ਼ ਹੋਇਆ ਕਰੋ ਤੇ ਰੋਇਆ ਕਰੋ, ਖੁਸ਼ ਵੀ ਹੋਇਆ ਕਰੋ, ਉੱਚੀ ਬੋਲਣਾ, ਉਹ ਰੋਇਆ ਵੀ ਕਰੋ। ਮੰਗਣ ਵਾਲਾ ਤੁਹਾਡੇ ਕੋਲ ਆਵੇ ਨਾ ਤੇ ਤੁਸੀਂ ਖੁਸ਼ ਵੀ ਹੋਇਆ ਕਰੋ ਤੇ ਰੋਇਆ ਵੀ ਕਰੋ। ਉਹ ਖੁਸ਼ ਇਸ ਵਾਸਤੇ ਹੋਇਆ ਕਰੋ ਕਿ ਯਾ ਅੱਲਾ ਸਾਨੂੰ ਮੰਗਣ ਵਾਲਾ ਨਹੀਂ ਉਹ ਬਣਾਇਆ, ਸਾਨੂੰ ਦੇਣ ਵਾਲਾ ਬਣਾਇਆ, ਅੱਲਾ ਸਾਨੂੰ ਉਹ ਦੇਣ ਵਾਲਾ ਬਣਾਇਆ ਹੀ, ਮੰਗਣ ਵਾਲਾ ਨਹੀਂ ਬਣਾਇਆ। ਦੇਤਾ ਹੈ ਕਰਨ ਕਾ ਸਦਾ ਰਹਿਮਤ ਕਾ ਹੈ ਦਰਵਾਜ਼ਾ ਖੁਲਾ। ਮੇਰੀ ਗੱਲ ਦੀ ਸਮਝ ਆ ਗਈ ਨਾ ਮਿਸਾਲ ਦੇਣ ਦੀ? ਰੋਇਆ ਇਸ ਲਈ ਕਰੋ ਕਿ ਯਾ ਅੱਲਾ ਸਾਨੂੰ ਮੰਗਣ ਵਾਲਾ ਨਹੀਂ ਬਣਾਇਆ, ਸਾਨੂੰ ਖੁਸ਼ ਹੋਇਆ ਕਰੋ, ਯਾ ਅੱਲਾ ਸਾਨੂੰ ਦੇਣ ਵਾਲਾ ਬਣਾਇਆ ਜੀ, ਸਾਨੂੰ ਲੈਣ ਵਾਲਾ ਨਹੀਂ ਬਣਾਇਆ, ਦੇਣ ਵਾਲਾ ਬਣਾਇਆ। ਉਹ ਬੜਾ ਖੁਸ਼ ਕਿਸਮਤ ਸ਼ਖਸ ਹੈ ਜਿਹੜਾ ਦਿੰਦਾ ਹੈ, ਜਿਹੜਾ ਦੇਣ ਵਾਲਿਆਂ 'ਚ ਹੋਵੇ ਨਾ ਬੜਾ ਖੁਸ਼ ਕਿਸਮਤ ਸਮਝੇ ਆਪਣੇ ਆਪ ਨੂੰ। ਦੇਤਾ ਕਰਮ ਉਨਕਾ ਰਹਿਮਤ ਕਾ ਹੈ ਦਰਵਾਜ਼ਾ ਖੁਲਾ ਮੌਲਾਨਾ ਰੂਮ ਨੇ ਸ਼ੇਖ ਸਾਦੀ ਰਹਿਮਤੁੱਲਾ ਨੇ ਬੜੇ ਖੂਬਸੂਰਤ ਜੁਮਲੇ ਫਰਮਾਏ। ਆਪਨੇ ਫਰਮਾਇਆ ਮੈਂ ਮਕਾਨੀ ਹੈ ਨਾ, ਮੈਂ ਮਕਾਨੀ ਹੈ ਨਾ, ਜਿੱਥੇ ਕੋਈ ਨਹੀਂ ਬਹਿੰਦਾ ਉੱਥੇ ਬਹਿ, ਜਿੱਥੇ ਕੋਈ ਨਹੀਂ ਬਹਿੰਦਾ ਉੱਥੇ ਬਹਿ, ਤੇਰੀ ਮੈਂ ਮੁੱਕ ਜਾਏਗੀ, ਤੇਰੀ ਮੈਂ ਮੁੱਕ ਜਾਏਗੀ। ਦੇਤਾ ਹੈ ਕਰਮ ਉਨਕਾ ਸਦਾ ਆ ਜਾਏਗਾ ਜਾਏਗਾ ਤੈਂ ਬਾਸ ਬੁਲਾ ਬਾਬ ਕਿਸੀ ਰੋਜ਼ ਹਰ ਵਕਤ ਮਦੀਨੇ ਕੀ ਦਵਾ ਯਾਦ ਰੱਖਿਓ। ਜੇ ਇਹ ਜਿਹੜੇ ਫਰਜ਼ ਹੁੰਦੇ ਨਾ ਫਰਜ਼, ਉਹ ਜ਼ਰੂਰੀ ਨੇ, ਫਰਜ਼ ਹਰ ਹਾਲ 'ਚ ਜਿਹੜੇ ਫਰਜ਼ ਪੜ੍ਹਨੇ ਨਾ ਉਹ ਤਾਂ ਜ਼ਰੂਰੀ ਨੇ। ਸ਼ਰੀਅਤ ਆਖਦੀ ਹੈ ਜੋ ਮਰਜ਼ੀ ਹੋਵੇ ਫਰਜ਼ ਪੜ੍ਹਨਾ ਹੀ ਪੜ੍ਹਨਾ, ਨਫਲੀ ਸੁਨਤੀ ਇਹ ਇਬਾਦਤਾਂ ਨੇ, ਇਹ ਫਰਜ਼ ਇਬਾਦਤ ਜਿਹੜੀ ਹੈ ਉਹ ਫਰਜ਼ ਹੈ, ਜਿਹੜੀ ਸੁਨਤ ਹੈ ਸੁਨਤ, ਜਿਹੜੀ ਨਫਲੀ ਹੈ ਨਫਲੀ ਹੈ। ਗੱਲ ਸਮਝ ਆ ਗਿਓ ਨਾ? ਯਾਦ ਰੱਖਿਓ ਜੇ ਫਰਜ਼ ਰਹਿ ਜਾਣ ਤਾਂ ਨਫਲੀ ਇਬਾਦਤ ਦਾ ਫਾਇਦਾ ਹੀ ਕੋਈ ਨਹੀਂ। ਫਰਜ਼ ਰਹਿ ਜਾਣ, ਬੰਦਾ ਫਰਜ਼ ਛੱਡ ਕੇ ਨਫਲੀ ਬਾਤ ਪੜ੍ਹ ਲਏ, ਸੁਨਤਾਂ ਪੜ੍ਹ ਲਏ, ਕਿਆ ਮਾਮਲਾ ਚੱਲ ਜਾਏਗਾ? ਸ਼ਰੀਅਤ ਮਨਾ ਕਰਦੀ, ਕਹਿੰਦੀ ਪਹਿਲਾਂ ਫਰਜ਼ ਫਿਰ ਸੁਨਤ ਫਿਰ ਨਫਲ ਫਿਰ ਨਫਲ। ਇਹ ਅਸੀਂ ਜਿੱਥੇ ਬੈਠੇ ਹਾਂ ਨਾ, ਇਹ ਫਰਜ਼ ਹੈ, ਉੱਚੀ ਬੋਲੋ, ਇਹ ਫਰਜ਼ ਹੈ। ਜਿਹਨਾਂ ਨੂੰ ਸਮਝ ਆ ਗਈ ਉਹ ਸਮਝ ਆ ਗਈ, ਜਿਹਨੂੰ ਨਹੀਂ ਆਈ ਕੋਈ ਗੱਲ ਨਹੀਂ, ਫਿਰ ਸਹੀ। ਇਹ ਫਰਜ਼ ਹੈ, ਉਹ ਸੁਨਤਾਂ ਅਤੇ ਨਫਲੀ ਇਬਾਦਤਾਂ ਕਰਨੀਆਂ ਚਾਹੀਦੀਆਂ ਨੇ, ਹੋਣੀਆਂ ਵੀ ਚਾਹੀਦੀਆਂ ਨੇ। ਮੈਂ ਅਰਜ਼ ਕਰਨਾ ਵਾ ਬੰਦੇ, ਚਾਰ ਫਰਜ਼ ਦੋ ਫਰਜ਼ ਚਾਰ ਫਰਜ਼, ਮੈਂ ਰਕਾਤਾਂ ਗਿਣ ਕੇ ਦੱਸਣਾ। ਫਜਰ ਦੇ ਦੋ ਫਰਜ਼, ਜ਼ੁਹਰ ਦੇ ਚਾਰ ਫਰਜ਼, ਅਸਰ ਦੇ ਚਾਰ ਫਰਜ਼, ਮਗਰਬ ਦੇ, ਆ ਬੋਲੋ ਨਾ, ਸਾਰਾ ਕੁਝ ਮੈਂ ਹੀ ਦੱਸਦੇ ਜਾਣਾ, ਹੁਣ ਤੁਸੀਂ ਵੀ ਦੱਸੋ ਕੁਝ, ਤਿੰਨ ਅਤੇ ਇਸ਼ਾ ਦੇ। ਅੱਛਾ, ਕਈ ਬੰਦੇ ਐਸੇ ਨੇ ਅੱਲਾ ਦੇ, ਉਹ ਆਉਂਦੇ ਨੇ ਜਨਾਬ ਤਰਾਵੀਆਂ ਦੇ ਵਿੱਚ ਅਸੀਂ ਨਮਾਜ਼ ਪੜ੍ਹੀਏ ਫਰਜ਼ਾਂ ਦੀ ਨਾਲ,
ਜਮਾਤ ਦੇ ਤੇ ਫਿਰ ਅਸੀਂ ਵਿਤਰ ਪੜ੍ਹੀਏ। ਮੈਂ ਕਿਹਾ ਅੱਲਾ ਦੇ ਨੇਕ ਬੰਦੇ ਹੋ, ਅੱਲਾ ਤੁਹਾਨੂੰ ਸੋਹਣੇ ਤਾਂ ਮਨ ਮਿਣ ਮੋਹਣੇ ਹੋ, ਇਹ ਦੱਸੋ ਕਿ ਅੱਗੇ ਇੱਕ ਸਵਾਬ ਗੁਆਇਆ ਜੇ ਨਾਲ ਜਮਾਤ ਦੇ ਰਲ ਕੇ ਪੜ੍ਹਨ ਦਾ, ਅਤੇ ਦੂਜਾ ਫਿਰ ਐਵੇਂ ਗੁਆਉਂਦੇ ਪਏ? ਉਹ ਵਿਤਰਾਂ ਦਾ ਵੀ ਕਿਉਂ ਗੁਆਉਂਦੇ ਹੋ? ਵਿਤਰ ਵੀ ਨਾਲ ਪੜ੍ਹ ਲਓ ਹਾਂ ਭਾ ਜਮਾਤ ਯਾਰ। ਚਲੋ ਮਸਲਾ ਮੇਰੇ ਸਾਹਮਣੇ ਰੱਖ ਲਓ, ਜਾਂ ਕੋਈ ਐਸਾ ਮਾਮਲਾ ਹੋ ਜਾਵੇ, ਚਲੋ ਠੀਕ ਕੋਈ ਗੱਲ ਨਹੀਂ। ਮੈਂ ਨਵਾਂ, ਅਗਰ ਚਾਰ ਫਰਜ਼ ਤੁਸੀਂ ਇਸ਼ਾ ਦੇ ਬਾਅਦ ਜਮਾਤ ਨਹੀਂ ਪੜ੍ਹੇ ਤਾਂ ਕਿੰਨੀਆਂ ਨਮਾਜ਼ਾਂ ਦਾ ਸਵਾਬ ਗਿਆ? ਭਾਈ ਸਾਹਿਬ ਬੋਲ ਛੱਡੋ, ਤੁਸੀਂ ਵੀ ਬੋਲ ਛੱਡੋ, ਆਹ ਪੜ੍ਹਦੇ ਹੋ ਮੇਰੇ ਨਾਲ, ਮੈਨੂੰ ਪਤਾ ਜਿਵੇਂ ਪੜ੍ਹਦੇ ਤੁਸੀਂ, ਉੱਚੀ ਬੋਲੋ। ਮੇਰੇ ਨਾਲ ਹੀ ਤਰਾਵੀਆਂ ਪੜ੍ਹ, ਭਾਈ ਬੂਟਾ ਵੀ ਮੇਰੇ ਨਾਲ ਹੀ ਪੜ੍ਹਦਾ ਤਰਾਵੀਆਂ, ਮਾਸ਼ਾਅੱਲਾ। ਅਦਰ ਸਾਹਿਬ ਜਿਹੜੇ ਚਾਰ ਫਰਜ਼ ਨੇ ਨਾ, ਉਹਨਾਂ ਨਾਲ ਤੁਸੀਂ ਅਗਰ ਰਹਿ ਜਾਂਦੇ ਹੋ ਨਮਾਜ਼ ਬਾਅਦ ਜਮਾਤ ਨਹੀਂ ਪੜ੍ਹ ਸਕਦੇ, ਅੱਗੇ ਤੁਸੀਂ ਸਵਾਬ ਤੋਂ ਮਹਿਰੂਮ ਹੋ ਗਏ। ਅਤੇ ਵਿਤਰ ਜਿਹੜੇ ਜਿਹੜੇ ਬਾਅਦ ਜਮਾਤ ਪੜ੍ਹਨ ਨਾਲ, ਉਹ ਵੀ ਸਵਾਬ ਹੈ, ਉਹ ਸਵਾਬ ਕਿਉਂ ਜਾਣ ਦਿੰਦੇ ਹੋ? ਉਹ ਸਵਾਬ ਕਿਉਂ ਜ਼ਾਇਆ ਕਰਦੇ ਹੋ? ਉਹ ਵੀ ਸਵਾਬ ਲੈ ਲਿਆ ਕਰੋ, ਬਾਅਦ ਜਮਾਤ ਪੜ੍ਹ ਲਿਆ ਕਰੋ। ਦੇਤਾ ਹੈ ਕਰਮ ਉਨਕਾ ਸਦਾ, ਰਹਿਮਤ ਕਾ ਹੈ ਦਰਵਾਜ਼ਾ ਖੁਲਾ, ਰਹਿਮਤ ਕਾ ਹੈ ਦਰਵਾਜ਼ਾ ਖੁਲਾ, ਮਾਂਗ ਅਰੇ ਮਾਂ, ਦਰਵਾਜ਼ਾ ਖੁਲਾ, ਮਾਂਗ ਅਰੇ ਮਾਂ, ਰਹਿਮਤ ਕਾ ਹੈ ਦਰਵਾਜ਼ਾ ਖੁਲਾ, ਮਾਂਗ ਅਰੇ ਮਾਂ, ਕਤਬਾਸ ਬੁਲਾਵਾ ਵੀ ਕਿਸੇ ਰੋ
کسی کی مدینے والا ہی بلوا رہا ہے۔ ماشاءاللہ سبحان اللہ الحمدللہ اللہ تبارک و تعالیٰ جل شانہ میری و تہاڈی حاضری قبول فرمائے۔ میرے نہایت ہی واجب الاحترام حاضرین ناظرین سامعین، تہاڈے سامنے میں قرآن پاک دی لائر کتاب دے وچوں تلاوت کرن دا مینوں شرف حاصل ہویا۔ اللہ تبارک و تعالیٰ جل شانہ مینوں حق کہن دی توفیق عطا فرمائے، اور جو جو میں کہاں تہاڈیاں سماعتاں دے حوالے کراں مولا انہاں نوں سن کے تے اُدے تے عمل کرن دی توفیق عطا فرمائے۔ سارے دوست ماشاء اللہ بڑے ذوق نال بڑی محبت دے نال میرے نال مل کے پڑھ رہے سو، دیتا ہے کرم ان کا صدا مانگ رہے مانگ، رحمت کا ہے دروازہ کھلا مانگ ارے مانگ۔ منگن دا وال میں عرض کیتی ہے نا، ہر ایک نوں نہیں آندا، ہر بندہ نہیں منگ سکدا، منگدا اوہی ہے جدی میں مک جائے، جدی اندروں میں مک جائے، جدوں میں مک جائے گی پھر انہوں منگن دا وال آ جاوے گا۔ اور ترلے دی گل ہے کہ جیڑا بندہ اپنے نفس نال مخالفت کردا ہوئے گا، نفس دی مخالفت کرے گا، وہ بندہ ترلا مار سکتا منا سکتا ہے، جڑا اپنے نفس دا حکم منے گا وہ منا نہیں سکتا۔ میں جڑی قرآن دی آیت پڑھی ہے بلا تمہید میں عرض کرنا، اللہ تبارک و تعالیٰ جل شانہ، اور بے شک اللہ نے بدر میں تمہاری مدد فرمائی، بے شک اللہ نے تہاڈی مدد بولو بدر اندر فرمائی، کدی مسلمانہ دی، تم بے سر و سامان تھے تو اللہ سے ڈرو کہیں تم شکر گزار ہو۔ اللہ تبارک و تعالیٰ جل شانہ نے مدد فرمائی بدر والوں کی، تو بدر والوں کے متعلق وہی جانتے ہیں جڑے ایمان والے نے، جنہوں نے میں مکائی وہ جانتے ہیں، جنہوں نے ترلا پانا سیکھا وہ جانتے ہیں، جہاد اکبر تے جہاد اصغر، جہاد دے بھی دو رخ نے، دو نمونے نے، ایک جہاد اکبر ہے ایک جہاد اصغر ہے۔ میرے کو تاریخ دیا کتاباں موجود نے، میں لے کے نال آیا پڑھیا میں سٹڈی کی تھی کہ جہاد کی ہے، جہاد کی ہے، اے جنگے بدر والے جڑے سن، کئی جگہ تے میں پڑھیا مختلف مقامات، کئی آدھے نے 312 سن، کئی آدھے نے 313 سن تعداد، یہ بدری صحابہ انہوں نے کیا جانا جڑے بدر دے وچ جا کے جنہوں نے جنگ کی، جنہوں نے جنگ بدر دے اندر جا کے کی، انہوں نے جنگ صحابے بدری آخدے نے، صحابے صفا اور نے، صحابے صحابے بدری اور نے، یاد رکھو، اور جنگ خندق اس تو بعد اسلام دی سب تو پہلا جڑی جنگ ہوئی ہے نا وہ جنگ بدر ہے۔ کیڑی جنگ ہے؟ اوچی بولو نا، تھوڑی جہاں گلاں تہاڈے نال مل جل کے کراں گا تاکہ تہانوں سمجھ آ جائے۔ موضوع بڑا طویل ہے اور بڑا مستند ہے، بڑا معقول ہے، مستند بھی ہے معقول بھی ہے اور بہترین بھی ہے۔ بہترین تو مراد کہ جہاد کی ہے، جہاد کیوں کرنا چاہیے، جہاد نال کی ہوندا ہے۔ میں عرض کیتی حدیث پاک نبی علیہ الصلوۃ والسلام نے آقا نے فرمایا سفر کرو گے تو غنی ہو جاؤ گے، سفر کرو گے تو غنی ہو جاؤ گے۔ اوچی بولو، جڑے لوگ سفر کرتے رہتے ہیں میرے آقا دا فرمان ہے وہ غنی ہو جاندے نے، امیر ہو جاندے نے، مالدار ہو جاندے نے۔ فرمایا اور نماز پڑھیا کرو، نماز پڑھیا کرو، اندر صاف ہو جاوے گا، اندر دیاں پلیتیاں ختم ہو جان گیاں، اور روزہ رکھیا کرو صحت مند ہو جاؤ گے، روزہ رکھو گے تے اچھی بولو صحت مند ہو جاؤ گے، سفر کرو گے تے غنی ہو جاؤ گے۔ اللہ تبارک و تعالیٰ جل شانہ پیارے محبوب فرماندے نے اوے جہاد کرو گے تو ایمان مضبوط ہو جاوے گا۔ صلاح الدین ایوبی اور سقراط، حضرت خالد بن ولید اور جناب اللہ سکندر اعظم، محمد بن قاسم، سلطان محمود فتح، عماد الدین زنگی، سلطان محمود غزنوی، سلطان محمد تغلق، جنہ بندیاں دے میں نام لے رہے نا، اگر طارق بن زیاد، حیدر علی، ٹیپو سلطان، جناب اللہ چنگیز خان اور جناب شیر شاہ سوری اور امیر تیمور،
ਇਹ ਉਹ ਲੋਕ ਨੇ ਜਿਨ੍ਹਾਂ ਨੇ ਜਹਾਦ ਕੀਤਾ ਹੈ, ਇਹ ਉਹ ਲੋਕ ਨੇ ਬੋਲੋ ਜਿਨ੍ਹਾਂ ਨੇ ਉਹ ਜਹਾਦ ਕੀਤਾ ਵੇ ਔਰ ਜਹਾਦ ਕਰਕੇ ਵਿਖਾਇਆ ਵੇ ਔਰ ਤਾਰੀਖ ਕਵਾਏ, ਇਹ ਦਿਲੋਂ ਇਮਾਨ ਦੇ ਨਾਲ ਇਹਨਾਂ ਨੇ ਜਹਾਦ ਕੀਤਾ ਹੈ, ਇਮਾਨ ਦੇ ਨਾਲ ਜਹਾਦ ਕੀਤਾ ਹੈ, ਅੱਲਾ ਨੇ ਇਹਨਾਂ ਨੂੰ ਫਤਿਹ ਨੁਸਰਤ ਵੀ ਅਤਾ ਕੀਤੀ ਹੈ। 313 ਜਾਂ 312 ਜਿਹੜੇ ਸਾਹਬੀ ਬਦਰੀ ਸਾਹਬੀ ਸਨ, ਅੱਲਾ ਤਬਾਰਕ ਵਤਾਲਾ ਜੱਲਾ ਉਸ਼ਾਨ ਨੇ ਉਹਨਾਂ ਦੇ ਇਮਾਨ ਨੂੰ ਚੈੱਕ ਕੀਤਾ, ਅੱਲਾ ਨੇ ਉਹਨਾਂ ਦੇ ਇਮਾਨ ਨੂੰ ਉੱਚੀ ਬੋਲੋ ਚੈੱਕ ਕੀਤਾ ਕਿ ਇਹ ਕਿੰਨੇ ਇਮਾਨ ਦੇ ਮਜ਼ਬੂਤ ਨੇ। ਨਬੀ ਅਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਆਕਾ ਨੇ ਸਾਹਬਾਂ ਨੂੰ ਬੁਲਾਇਆ, ਚੰਦ ਸਾਹਬਾਂ ਨੂੰ ਬੁਲਾ ਕੇ ਅਤੇ ਆਕਾ ਨੇ ਮਸ਼ਵਰਾ ਫਰਮਾਇਆ, ਆਕਾ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ ਸਾਹਬਾਂ ਨੂੰ ਕਿ ਅਸੀਂ ਕਾਫਰਾਂ ਦੇ ਨਾਲ ਜੰਗ ਕਰਨੀ ਹੈ, ਕਿਆ ਤੁਸੀਂ ਤਿਆਰ ਹੋ? ਕਿਆ ਤੁਸੀਂ ਤਿਆਰ ਹੋ ਜਹਾਦ ਕਰਨਾ? ਤਵੱਜੋ, ਜਹਾਦ ਦੋ ਕਿਸਮ ਦਾ, ਜਹਾਦ ਅਕਬਰ ਅਤੇ ਜਹਾਦ ਅਸਗਰ। ਮੁਆਸ਼ਰੇ ਦੇ ਅੰਦਰ ਸਾਡੇ ਇਹ ਨਜ਼ਰੀਆ, ਇਹ ਸੋਚ ਹੈ, ਲੋਕਾਂ ਦੇ ਅੰਦਰ ਇਹ ਸੋਚ ਹੈ, ਇਹ ਨਜ਼ਰੀਆ ਕਿ ਜਿਹੜਾ ਆਪਣਾ ਜਨਾਬੇ ਵਾਲਾ ਜਹਾਦ ਆਪਣਾ ਅਕਬਰ ਹੈ ਨਾ ਜਾਂ ਜਹਾਦ, ਉਹਨੂੰ ਕਿਹਾ ਜਾਂਦਾ ਵੇ ਕਿ ਜੰਗ ਜਨਾਬ ਕੀਤੀ ਜਾਵੇ, ਕਤਾਲ ਹੋਣ, ਕਤਲ ਹੋਣ, ਲੜਾਈਆਂ ਹੋਣ, ਝਗੜੇ ਹੋਣ, ਖੂਨ ਰੇਜ਼ੀ ਹੋਵੇ, ਉੱਧਰ ਦੇ ਬੰਦੇ ਉੱਧਰ ਉੱਧਰ ਦੇ ਉੱਧਰ ਮਾਰੇ ਜਾਣ, ਇਹਨੂੰ ਜਨਾਬੇ ਵਾਲਾ ਜਹਾਦ ਕਿਹਾ ਜਾਂਦਾ? ਨਾ ਨਾ, ਇਹ ਜਹਾਦ ਅਸਗਰ ਹੈ, ਇਹ ਜਹਾਦ ਅਸਗਰ ਹੈ। ਜਨਾਬੇ ਵਾਲਾ ਜਹਾਦ ਅਕਬਰ ਹੋਵੇ ਜਿਹੜਾ ਆਪਣੇ ਨਫਸ ਨਾਲ ਜਹਾਦ ਕਰਦਾ ਹੈ। ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ, ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਬਾਰਗਾਹ ਯਾ ਰਸੂਲ ਸੱਲਮ, ਫਿਦਾ ਕੌਮੀ ਵਾ ਵੀ ਮੇਰੇ ਮਾਂ ਬਾਪ ਤੁਹਾਡੇ ਕਦਮਾਂ ਤੋਂ ਕੁਰਬਾਨ ਯਾ ਰਸੂਲ ਸੱਲਮ, ਇਹ ਫਰਮਾਓ ਜਹਾਦ ਅਕਬਰ ਆਖਦੇ ਕਿਹਨੂੰ ਨੇ? ਇਹ ਜਿਹੜਾ ਕਤਾਲ ਹੁੰਦਾ, ਲੜਾਈ ਹੁੰਦੀ ਹੈ, ਝਗੜਾ ਹੁੰਦਾ, ਆਪਣਾ ਜਨਾਬ ਵਾਲਾ ਬੰਦੇ ਮਾਰੇ ਜਾਂਦੇ ਨੇ ਇੱਕ ਦੂਸਰੇ ਦੇ, ਅਤੇ ਜਨਾਬ ਵਾਲਾ ਜਹਾਦ, ਇਹਨੂੰ ਕਿਹਾ ਜਾਂਦਾ ਵੇ? ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਜਹਾਦ ਅਸਗਰ ਹੈ, ਇਹ ਕਤਾਲ ਜਿਹੜਾ ਜਹਾਦ ਅਸਗਰ ਹੈ, ਛੋਟਾ ਜਹਾਦ ਹੈ। ਜਹਾਦ ਅਕਬਰ ਹੋਵੇ ਜਿਹੜਾ ਜਨਾਬੇ ਵਾਲਾ ਆਪਣੇ ਨਫਸ ਦੇ ਨਾਲ ਮੁਖਾਲਫਤ ਕਰਦਾ ਵੇ, ਆਪਣੇ ਨਫਸ ਨਾਲ ਜਹਾਦ ਕਰਦਾ ਵੇ। ਇਹ 313 ਹੋਣ ਜਿਨ੍ਹਾਂ ਨੇ ਨਫਸ ਨਾਲ ਜਹਾਦ ਕੀਤਾ ਹੈ। ਇਹ ਤਾਂ ਛੋਟੇ ਛੋਟੇ ਜਹਾਦ ਨੇ, ਲੜਨਾ ਮਰਨਾ, ਜੰਗਾਂ ਕਰਨੀਆਂ, ਕਤਾਲ ਕਰਨੇ, ਕਤਲ ਕਰਨੇ, ਉੱਧਰ ਤੇ ਉੱਧਰ ਛੋਟਾ। ਮੇਰੇ ਨਬੀ ਦਾ ਸਲਾਤ ਸਲਾਮ ਰਮਾਇਆ ਜਹਾਦ ਅਸਗਰ ਹੈ, ਛੋਟਾ ਜਹਾਦ ਹੈ, ਸਭ ਤੋਂ ਵੱਡਾ ਜਹਾਦ ਅਕਬਰ ਹੈ। ਹਜ਼ਰਤ ਅਬੂ ਸਈਦ ਰਜ਼ੀ ਅੱਲਾਹ ਤਾਲਾ ਫਰਮਾਉਂਦੇ ਨੇ ਕਿ ਸ਼ਖਸ ਨੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਬਾਰਗਾਹ ਦੇ ਅੰਦਰ ਜਾ ਕੇ ਅਰਜ਼ ਕੀਤੀ, ਯਾ ਰਸੂਲ ਸੱਲਮ ਫਿਦਾ ਕੌਮੀ ਵਾ ਵੀ, ਹਰ ਸਾਹਬੀ ਜਦੋਂ ਵੀ ਨਬੀ ਦੀ ਬਾਰਗਾਹ 'ਚ ਹਾਜ਼ਰ ਹੁੰਦੇ ਸਨ ਅਤੇ ਇਹੀ ਅਰਜ਼ ਕਰਦੇ, ਯਾ ਰਸੂਲ ਅੱਲਾਹ ਅਸੀਂ ਜਾਨ ਮਾਲ ਔਲਾਦ ਮਾਂ ਬਾਪ ਨਾਲ ਵੱਧ ਤੁਹਾਡੇ ਨਾਲ ਮੁਹੱਬਤ ਕਰ ਰਹੇ ਹਾਂ, ਸਾਡੀ ਜਾਨ ਮਾਲ ਔਲਾਦ ਹਰ ਚੀਜ਼ ਤੁਹਾਡੇ ਦੇ ਕੁਰਬਾਨ, ਸਾਡੀ ਮਾਂ, ਸਾਡੀ ਸਾਡਾ ਬਾਪ ਤੁਹਾਡੇ ਦੇ ਕੁਰਬਾਨ, ਬੜੇ ਅਦਬ ਨਾਲ ਮੁਹੱਬਤ ਦਾ ਇਜ਼ਹਾਰ ਕਰਨਾ, ਸਲਾਮ ਪੇਸ਼ ਕਰਨੀ। ਅਰਜ਼ ਕੀਤੀ, ਯਾ ਰਸੂਲ ਸੱਲਮ ਇਹ ਫਰਮਾਓ, ਮੂਮਨ ਆਪਣੀ ਜਾਨ ਮਾਲ ਨੂੰ ਰਾਹ ਦੇ ਰਾਹ ਖੁਦਾ ਦੇ ਅੰਦਰ ਜਾਨ ਅਤੇ ਮਾਲ ਕੁਰਬਾਨ ਕਰਦਾ, ਅਤੇ ਉਹਦੇ ਬਾਰੇ 'ਚ ਕੀ ਖਿਆਲ ਹੈ? ਮੇਰੇ ਆਕਾ ਅਲੈਹਿ ਸਲਾਤੁ ਵਸਲਾਮ ਫਰਮਾਇਆ, ਜਿਹੜਾ ਜਾਨ ਮਾਲ ਹਰ ਚੀਜ਼ ਅੱਲਾਹ ਦੀ ਰਾਹ 'ਚ ਕੁਰਬਾਨ ਕਰੇ, ਇਹੀ ਜਹਾਦ ਅਕਬਰ ਹੈ, ਇਹੀ ਜਹਾਦ ਔਚੀ ਬੋਲੋ, ਇਹ ਕੀ ਹੈ? ਜਹਾਦ ਅਕਬਰ ਹੈ। ਹਜ਼ਰਤ ਮੌਲਾ ਅਲੀ ਕਰਮੁੱਲਾ ਵਾਜੋ ਜਨਾਬੇ ਵਾਲਾ, ਹਜ਼ਰਤ ਜਲਾਲਉਦੀਨ ਰੂਮੀ ਲਿਖਦੇ ਨੇ, ਹਜ਼ਰਤ ਬਲਾ ਆਪਣਾ ਜਨਾਬੇ ਵਾਲਾ ਮੌਲਾ ਅਲੀ ਕਰਮੁੱਲਾ ਵਾਜ ਦੇ ਬਾਰੇ 'ਚ, ਜੰਗ ਹੋ ਰਹੀ ਹੈ, ਜੰਗ ਦੇ ਦੌਰਾਨ, ਜੰਗ ਦੇ ਦੌਰਾਨ ਕਾਫਰ ਨੂੰ ਥੱਲੇ ਸੁੱਟਿਆ, ਵਿਛਾੜ ਦਿੱਤਾ, ਲੰਮਾ ਪਾ ਦਿੱਤਾ, ਉੱਤੇ ਚੜ੍ਹ ਗਏ, ਛਾਤੀ 'ਤੇ ਬਹਿ ਗਏ, ਤਾਰੀਖ ਗਵਾਹ, ਤਾਰੀਖ ਗਵਾਹ, ਤਾਰੀਖ ਦੇ ਅੰਦਰ ਹਦੀਸਾਂ ਦੇ ਅੰਦਰ ਮੌਜੂਦ ਹੈ ਕਿ ਮੌਲਾ ਅਲੀ ਕਰਮੁੱਲਾ ਵਾਜੋ ਉਹਦੇ ਕਾਫਰ ਦੇ ਸੀਨੇ 'ਤੇ ਬਹਿ ਗਏ, ਅਤੇ ਬਹਿ ਕੇ ਜਨਾਬ ਐਨ ਕਰੀਬ ਕਿ ਉਹਦੀ ਗਰਦਨ 'ਤੇ ਤਲਵਾਰ ਚਲਾਉਂਦੇ, ਉਸ ਕਾਫਰ ਨੇ ਕੀਤਾ ਕਿ ਮੌਲਾ ਅਲੀ ਕਰਮੁੱਲਾ ਵਾਜੋ ਦੇ ਚਿਹਰੇ ਅਨਵਰ 'ਤੇ ਥੁੱਕਿਆ, ਜਿਹਨੂੰ ਹਰ ਨਬੀ ਵਲੀ ਮੰਨੇ, ਜਿਹਨੂੰ ਹਰ ਵਲੀ ਅਲੀ ਮੰਨੇ, ਹਰ ਨਬੀ ਅਲੀ ਨੂੰ ਵਲੀ ਮੰਨਦਾ,
ਹਰ ਬਲੀ ਅਲੀ ਨੂੰ ਬਲੀ ਮੰਨਦਾ। ਉਹਦੇ ਚਿਹਰੇ 'ਤੇ ਜਦੋਂ ਥੁੱਕਿਆ, ਹਾਂਜੀ, ਜਿਹਦੇ ਬਾਰੇ ਨਬੀ ਅਲੈਹਿ ਸਲਾਤੁ ਵਸਲਾਮ ਨੇ ਅਲੀ ਦੇ ਚਿਹਰੇ ਨੂੰ ਤੱਕਣਾ ਇਬਾਦਤ ਹੈ, ਜਿਹਨਾਂ ਦੇ ਬਾਰੇ 'ਚ ਮੇਰੇ ਨਬੀ ਅਲੈਹਿ ਸਲਾਤੁ ਵਸਲਾਮ ਅਲੀ ਦੇ ਚਿਹਰੇ ਨੂੰ ਤੱਕਣਾ। ਉੱਚੀ ਬੋਲੋ। ਜਦੋਂ ਕਾਬੇ ਦਾ ਜਿਹੜਾ ਸੱਪ ਸੀ ਨਾ ਬੋਲਦ, ਉਹ ਜਿਸ ਵੇਲੇ ਜਨਾਬੇ ਵਾਲੇ ਨੂੰ ਮਾਰਿਆ, ਮਰ ਗਿਆ, ਬੁਲਦ ਉਹਦਾ ਨਾਂ ਸੀ, ਬੁਲਦ ਉਹ ਮਾਰ ਦਿੱਤਾ, ਮੌਲਾ ਅਲੀ ਨੇ ਮਾਰਿਆ, ਮਸਲ ਦਿੱਤਾ। ਜਦੋਂ ਮਰ ਗਿਆ ਤੇ ਅਬੂ ਜਹਲ ਰੋਇਆ ਤੇ ਕਹਿਣ ਲੱਗਾ, ਹੁਣ ਅਲੀ ਦਾ ਰਾਮੀ ਦੀ ਪਛਾਣ ਕੌਣ ਕਰੇਗਾ? ਉਹ ਜਿਹੜਾ ਸੱਪ ਸੀ ਨਾ, ਉਹ ਮੱਕੇ ਦੇ ਅੰਦਰ ਯਾਨੀ ਹਰਮ ਪਾਕ ਦੇ ਅੰਦਰ ਕਾਬੇ ਦੇ ਅੰਦਰ ਛੱਤ ਦੇ ਉੱਤੇ ਉਹ ਸੱਪ ਬੈਠਦਾ ਰਿਹਾ, ਤੇ ਜਦੋਂ ਕੋਈ ਬੱਚਾ ਪੈਦਾ ਹੋਣਾ ਤੇ ਉਹਦੇ ਅੱਗੇ ਰੱਖਣਾ, ਉਹਨੇ ਸੁੰਘਣਾ ਥੱਲੇ ਆ ਕੇ, ਅਗਰ ਉਹ ਸੁੰਘ ਕੇ ਵਾਪਸ ਚਲਾ ਜਾਵੇ ਤੇ ਬੱਚਾ ਹਲਾਲੀ ਹੈ, ਤੇ ਜੇ ਜਨਾਬੇ ਵਾਲਾ ਉਹਨੂੰ ਡੰਗ ਜਾਏ, ਉਹਨੂੰ ਮਾਰ ਜਾਏ, ਬੱਚਾ ਹਰਾਮੀ ਹੈ। ਉਹ ਸੱਪ ਪਹਿਚਾਣ ਕਰੇ ਹਲਾਲੀ ਤੇ ਹਰਾਮੀ ਦੀ, ਤੇ ਮੌਲਾ ਅਲੀ ਆਏ ਤੇ ਮੌਲਾ ਅਲੀ ਕਰਮੁੱਲਾ ਵਾਜੋ ਨੇ ਫੜ ਕੇ ਦੋ ਹੱਥਾਂ ਨੂੰ ਮਰੋੜ ਚੜਿਆ, ਮਾਇਆ ਏ ਅੱਜ ਤੋਂ ਬਾਅਦ ਹਲਾਲੀ ਤੇ ਹਰਾਮੀ ਦੀ ਪਹਿਚਾਣ ਮੈਂ ਕਰਾਂਗਾ। ਸੱਪ ਨੂੰ ਫੜ ਕੇ ਮੌਲਾ ਅਲੀ ਨੇ ਮਰੋੜ ਦਿੱਤਾ ਤੇ ਅਬੂ ਜਹਲ ਰੋਇਆ, ਕਹਿਣ ਲੱਗਾ ਹੁਣ ਹਲਾਲੀ ਤੇ ਹਰਾਮੀ ਦੀ ਪਹਿਚਾਣ ਕੌਣ ਕਰੇਗਾ? ਪਿੱਛੋਂ ਮੇਰੇ ਨਬੀ ਬੋਲੇ, ਮੇਰੇ ਆਕਾ ਨੇ ਫਰਮਾਇਆ ਅੱਜ ਤੋਂ ਬਾਅਦ ਅਲੀ ਕਰੇਗਾ, ਅੱਜ ਤੋਂ ਬਾਅਦ ਅਲੀ ਕਰੇਗਾ। ਯਾਰ ਸੁਲਸਲਾ ਉਹ ਕਿਵੇਂ ਕਰੇਗਾ? ਫਰਮਾਇਆ ਜਿਹੜਾ ਅਲੀ ਨੂੰ ਵੇਖ ਕੇ ਹੱਸੇਗਾ, ਖੁਸ਼ ਹੋਏਗਾ, ਹਲਾਲੀ ਏ। ਜਿਹੜਾ ਅਲੀ ਦੇ ਚਿਹਰੇ ਨੂੰ ਵੇਖੇਗਾ ਨਾ, ਉਹ ਖੁਸ਼ ਹੋਵੇਗਾ, ਉਹ ਹਲਾਲੀ ਏ, ਜਿਹੜਾ ਵੇਖ ਕੇ ਮੱਥੇ ਤੇ ਵੱਟ ਪਾਵੇ। ਔਰ ਅੱਲਾ ਦੇ ਪਿਆਰੇ ਮਹਿਬੂਬ ਸਲਾਤ ਸਲਾਮ ਨੇ ਫਰਮਾਇਆ, ਅਲੀ ਦੇ ਚਿਹਰੇ ਨੂੰ ਵੇਖੋ ਇਬਾਦਤ ਹੈ, ਅਲੀ ਦੇ ਚਿਹਰੇ ਨੂੰ ਵੇਖਣਾ। ਉੱਚੀ ਬੋਲੋ। ਸਾਹਬਾ ਕੀ ਕਰਦੇ ਸਨ? ਕਦੀ ਨਬੀ ਵੱਲ ਵੇਖਦੇ ਸਨ, ਕਦੀ ਅਲੀ ਵੱਲ ਵੇਖਦੇ ਸਨ। ਤੇ ਸਾਹਬਾ ਇੱਕ ਦੂਜੇ ਨੂੰ ਪੁੱਛਿਆ ਕੀ ਕਰਦੇ ਹੋ? ਇੱਕ ਵਾਰੀ ਅਲੀ ਦੇ ਮੂੰਹ ਵੱਲ ਵੇਖਦੇ ਹੋ ਚਿਹਰੇ ਵੱਲ, ਇੱਕ ਵਾਰੀ ਨਬੀ ਦੇ ਚਿਹਰੇ ਦਸ ਵੱਲ ਵੇਖਦੇ ਹੋ। ਮੁਸਕਰਾਏ ਤੇ ਫਰਮਾਉਂਦੇ ਨੇ, ਇੱਕ ਪਾਸੇ ਨਬੂਵਤ, ਇੱਕ ਪਾਸੇ ਵਲਾਇਤ। ਇੱਕ ਚਿਹਰੇ ਨੂੰ ਵੇਖੀਏ ਤੇ ਨਬੂਵਤ ਨਜ਼ਰ ਆਉਂਦੀ ਹੈ, ਇੱਕ ਵੱਲ ਵੇਖੀਏ ਤੇ ਵਲਾਇਤ ਨਜ਼ਰ ਆਉਂਦੀ ਹੈ। ਮਾਇਆ ਆਕਾ ਅਲੈਹਿ ਸਲਾਤੁ ਵਸਲਾਮ ਦਾ ਫਰਮਾਣਾ, ਅਲੀ ਦੇ ਚਿਹਰੇ ਨੂੰ ਤੱਕੋ ਇਬਾਦਤ ਹੈ। ਉਹ ਇਬਾਦਤ ਵਾਲੇ ਚਿਹਰੇ ਤੇ ਉਹਨੇ ਥੁੱਕਿਆ, ਜਿਹਨੂੰ ਪੁਛਾੜਿਆ ਕਾਫਰ ਨੂੰ ਨਾ, ਗਰਦਨ ਦੇ ਐਨ ਕਰੀਬ ਸੀ ਮੌਲਾ ਅਲੀ ਤਲਵਾਰ ਚਲਾਉਂਦੇ, ਉਹਨੇ ਮੌਲਾ ਅਲੀ ਦੇ ਚਿਹਰੇ ਤੇ ਥੁੱਕਿਆ, ਤੇ ਮੌਲਾ ਅਲੀ ਕਰਮੁੱਲਾ ਵਾਜੋ ਨੇ ਆਪ ਨੇ ਉਸੇ ਵੇਲੇ ਉਹਨੂੰ ਛੱਡਿਆ ਤੇ ਉੱਠ ਕੇ ਖੜੇ ਹੋ ਗਏ, ਤਲਵਾਰ ਨਿਆਮ 'ਚ ਪਾਈ। ਤਲਵਾਰ ਜਿਸ ਵੇਲੇ ਜਨਾਬੇ ਵਾਲਾ ਮਿਆਨ 'ਚ ਰੱਖੀ, ਮਿਆਨ ਸਮਝਦੇ ਨਾ, ਕਵਰ ਨੂੰ ਕਹਿੰਦੇ ਨੇ, ਤਲਵਾਰ ਦਾ ਕਵਰ ਹੁੰਦਾ, ਉਹਨੂੰ ਨਿਆਮ ਆਉਂਦੇ ਨੇ। ਉਹਦੇ ਵਿੱਚ ਜਦੋਂ ਤਲਵਾਰ ਰੱਖੀ ਨਾ, ਤਲਵਾਰ ਰੱਖ ਕੇ ਤੇ ਜਨਾਬ ਮੌਲਾ ਅਲੀ ਉੱਠ ਕੇ ਤੁਰ ਪਏ ਤੇ ਪਿੱਛੋਂ ਉੱਠਿਆ ਤੇ ਦੌੜ ਕੇ ਕਹਿਣ ਲੱਗਾ, ਉਹ ਮੇਰੀ ਜਾਨ 'ਤੇ ਮਾਣ ਰੱਖਣ ਵਾਲਿਆ, ਮਾਣ ਕਹਿੰਦੇ ਨਾ ਬਚਾਉਣ ਵਾਲੇ ਨੇ, ਮੇਰੀ ਜਾਨ ਮਾਨ ਸਲਾਮ ਯਾਨੀ ਕਿ ਸਲਾਮਤੀ, ਮੇਰੀ ਜਾਨ ਨੂੰ ਬਖਸ਼ਣ ਵਾਲਿਆ, ਇੱਦਾਂ ਕਹਿ ਲਓ ਕਿ ਮੇਰੀ ਜਾਨ ਨੂੰ ਬਖਸ਼ਣ ਵਾਲਿਆ, ਮੈਨੂੰ ਜ਼ਿੰਦਗੀ ਦੇਣ ਵਾਲਿਆ, ਐਨ ਕਰੀਬ ਸੀ ਕਿ ਤੂੰ ਮੇਰੀ ਗਰਦਨ ਤਲਵਾਰ ਚਲਾ ਦਿੰਦਾ, ਮੈਂ ਮਰ ਜਾਂਦਾ, ਕਤਲ ਹੋ ਜਾਂਦਾ, ਲੇਕਿਨ ਮੇਰੇ 'ਤੇ ਇੰਨੀ ਸ਼ਫਕਤ ਅਤੇ ਮਿਹਰਬਾਨੀ ਕਰਨ ਵਾਲੇ ਹੋ, ਤੁਸੀਂ ਇੰਨੀ ਸ਼ਫਕਤ ਕੀਤੀ, ਕਿਉਂ ਮੈਂ ਤੁਹਾਡੇ ਮੂੰਹ 'ਤੇ ਥੁੱਕਿਆ, ਮੈਂ ਤੁਹਾਡੇ ਚਿਹਰੇ 'ਤੇ ਥੁੱਕਿਆ, ਬਲਾਇਤ ਦੇ ਚਿਹਰੇ 'ਤੇ ਥੁੱਕਿਆ, ਤੇ ਬਲਾਇਤ ਨੇ ਅੱਗੋਂ ਸਮਰ ਇਹ ਅਤਾ ਕੀਤਾ, ਮੈਨੂੰ ਜ਼ਿੰਦਗੀ ਦਿੱਤੀ। ਓਏ ਪਤਾ ਚੱਲਿਆ, ਉਹ ਜਿਹੜੇ ਜਹਾਦ ਦੇ ਅਕਬਰ ਕਰਦੇ ਨੇ ਉਹ ਜ਼ਿੰਦਗੀਆਂ ਦਿੰਦੇ ਨੇ। ਮੌਲਾ ਅਲੀ ਕਰਮੁੱਲਾ ਵਾਜੋ ਨੇ ਫਰਮਾਇਆ, ਅੱਗੇ ਜਿਹੜਾ ਮੈਂ ਜਹਾਦ ਕਰ ਰਿਹਾ ਸਾਂ ਉਹ ਜਹਾਦ ਦੇ ਅਸਗਰ ਏ, ਮੈਂ ਹੁਣ ਜਿਹੜਾ ਜਹਾਦ ਕੀਤਾ ਜਹਾਦ ਦੇ ਅਕਬਰ ਏ। ਯਾਨੀ ਮੌਲਾ ਅਲੀ ਨੇ ਵੰਡ ਕੱਢ ਕੇ ਦਸ਼ਰੀ ਫਰਮਾਇਆ, ਜਿਹੜਾ ਮੈਂ ਤੇਰੇ ਨਾਲ ਲੜਦਾ ਪਿਆ ਸਾਂ ਨਾ, ਤੇਰੇ ਨਾਲ ਤਲਵਾਰ ਚਲਾ ਰਿਹਾ ਸਾਂ, ਇਹ ਜਹਾਦ ਦੇ ਅਸਗਰ ਕਰ ਰਿਹਾ ਸਾਂ, ਮੈਂ ਜਿਹੜਾ ਤੂੰ ਫੇਲ ਕੀਤਾ, ਮੇਰੇ ਚਿਹਰੇ 'ਤੇ ਥੁੱਕਿਆ, ਮੈਂ ਜਹਾਦ ਦੇ ਅਕਬਰ ਕੀ ਕਰ ਗਿਆ, ਤੈਨੂੰ ਛੱਡ ਚੜਿਆ। ਪਤਾ ਚੱਲਿਆ ਨਫਸ ਦੇ ਨਾਲ
ਜਿਹੜਾ ਮੁਖਾਲਫਤ ਕਰਦਾ ਵੇ ਨਫਸ ਨਾਲ, ਜਿਹੜਾ ਦੁਸ਼ਮਣੀ ਰੱਖਦਾ ਹੋਇਆ ਜਹਾਦ ਦੇ ਅਕਬਾਰੇ, ਉਸਨੇ ਅਖਲਾਕ ਦੀਆਂ ਵੀ ਬੜੀਆਂ ਬੇਸ਼ੁਮਾਰ, ਯਾਨੀ ਮਰਦ ਕਹਿੰਦਾ 313 312 ਕਹਿ ਲਓ, ਬਰ ਇਤਫਾਕ ਮੁਤਜ਼ਾਦ ਚੁੱਕੇ, ਇਸ ਵਾਸਤੇ ਮੈਂ 312 ਵੀ ਆਉਂਦਾ 313 ਵੀ ਆਉਂਦਾ ਕਿ ਜਿਵੇਂ ਸਮਝ ਆ ਜਾਵੇ। ਉਲਾਮਾ ਨੇ ਬਹੁਤ ਜ਼ਿਆਦਾ ਲਿਖਿਆ, 312 ਵੀ ਲਿਖਿਆ, 313 ਵੀ ਲਿਖਿਆ ਕਿ ਸਾਹਬਾ ਬਦਰੀ ਨੇ ਉਹਨਾਂ ਦੇ ਬਾਰੇ 'ਚ, ਜਿਸ ਵਿੱਚ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਮਸ਼ਵਰਾ ਕੀਤਾ ਨਾ ਕਿ ਮੇਰੇ ਸਾਹਬਾ ਜੰਗ ਕਰਨੀ ਹੈ ਬਦਰ 'ਚ ਜਾਣਾ ਲੜਨ ਵਾਸਤੇ ਕਾਫਰਾਂ ਦੇ ਨਾਲ, ਅਤੇ ਸਾਰੇ ਸਾਹਬਾ ਕਹਿਣਾ ਯਾਰ ਸਰ ਤੁਸੀਂ ਮਸ਼ਵਰਾ ਕਿਉਂ ਕੀਤਾ, ਯਾਰ ਸੱਲੱਲਾਹੁ ਅਲੈਹਿ ਵਸੱਲਮ ਤੁਸੀਂ ਹੁਕਮ ਕਰ ਦੇ ਸਾਡੀਆਂ ਜਾਨਾਂ ਕੁਰਬਾਨ, ਮੇਰੇ ਅਕਾਲ ਸੱਲੱਲਾਹੁ ਅਲੈਹਿ ਵਸੱਲਮ ਕੌਮੇ ਮੂਸਾ ਮੈਨੂੰ ਯਾਦ ਹੈ, ਕੁਰਾਨ ਆਖਦਾ ਕੁਰਾਨ ਦੇ ਵਿੱਚ ਅੱਲਾਹ ਦੇ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਮੈਨੂੰ ਕੌਮੇ ਮੂਸਾ ਯਾਦ ਹੈ। ਕੌਮੇ ਮੂਸਾ ਦੇ ਜਿਹੜੇ ਜਨਾਬ ਹਵਾਰੀ ਸੀ ਉਹਨਾਂ ਨੇ ਕੀ ਕਿਹਾ, ਉਹਨਾਂ ਆਖਿਆ ਜੀ ਲੜਨਾ ਝਗੜਨਾ ਤਾਂ ਤੁਸੀਂ ਝਗੜੋ, ਜੇ ਕੋਈ ਖਾਣ ਪੀਣ ਦੀ ਵਾਰੀ ਹੈ ਤਾਂ ਸਾਨੂੰ ਦਾਵਤ ਦਿਓ। ਅਤੇ ਸਾਬਰ ਕਰ ਯਾਰ ਸੱਲੱਲਾਹੁ ਅਲੈਹਿ ਵਸੱਲਮ ਕੌਮੇ ਮੂਸਾ ਵਾਂਗੂ ਨਹੀਂ, ਕੌਮੇ ਮੂਸਾ ਵਾਂਗੂ ਨਹੀਂ, ਯਾਰ ਸੱਲੱਲਾਹੁ ਅਲੈਹਿ ਵਸੱਲਮ ਅਸੀਂ ਤੁਹਾਡੇ ਗੁਲਾਮ ਹਾਂ, ਅਸੀਂ ਤੁਹਾਡੇ ਨੌਕਰ ਹਾਂ, ਅਸੀਂ ਤੁਹਾਡੇ ਤੋਂ ਤਨ ਮਨ ਜਾਨ ਹਰ ਚੀਜ਼ ਕੁਰਬਾਨ ਕਰਨ ਵਾਲੇ ਹਾਂ। ਯਾਰ ਸੱਲੱਲਾਹੁ ਅਲੈਹਿ ਵਸੱਲਮ ਤੁਸੀਂ ਹੁਕਮ ਕਰਿਆ ਕਰੋ, ਅਸੀਂ ਸਾਡੀਆਂ ਗਰਦਨਾ ਆਉਂਦਾ ਮਿਸਰ ਮੈਂ ਕਟੀ ਅੰਗੁਸ਼ਤੇ ਦਨਾ, ਮਿਸਰ ਮੈਂ ਕਟੀ ਅੰਗੁਸ਼ਤੇ ਦਨਾ, ਯਾਨੀ ਮਿਸਰ ਦੀਆਂ ਔਰਤਾਂ ਨੇ ਵੇਖ ਕੇ ਹਜ਼ਰਤ ਯੂਸਫ ਦਾ, ਉਸਨੇ ਯੂਸਫ ਦੇਖ ਕਰ ਮਿਸਰ ਮੈਂ ਕਟੀ ਅੰਗੁਸ਼ਤੇ ਜਨਾ, ਯਾਨੀ ਕਿ ਔਰਤਾਂ ਮਿਸਰ ਦੀਆਂ ਨੇ ਆਪਣੇ ਹੱਥ ਦੀਆਂ ਉਂਗਲਾਂ ਕੱਟ ਲਈਆਂ। ਹੁਸਨ 'ਤੇ ਕੋਈ ਫਰੇਫਤਾ ਹੋਣਾ ਮਾਮੂਲੀ ਗੱਲ ਹੈ, ਔਰਤਾਂ ਦਾ ਹੁਸਨ 'ਤੇ ਫਰੇਫਤਾ ਹੋ ਜਾਣਾ, ਡੁੱਲ ਜਾਣਾ, ਰੁੜ ਜਾਣਾ ਮਾਮੂਲੀ ਗੱਲ ਹੈ। ਹਜ਼ਰਤ ਯੂਸਫ ਅਲੈਹਿ ਸਲਾਮ ਦੇ ਹੁਸਨ ਨੂੰ ਵੇਖਿਆ ਅਤੇ ਉਂਗਲਾਂ ਕੱਟ ਲਈਆਂ, ਉਂਗਲਾਂ ਕੱਟ ਲਈਆਂ, ਅਤੇ ਕੁਰਾਨ ਗਵਾਹ ਹੈ, ਤਾਰੀਖ ਗਵਾਹ ਹੈ, ਕਿਸੇ ਨੇ ਸੀ ਨਹੀਂ ਕੀਤੀ, ਕਿਸੇ ਨੇ ਉਂਗਲਾਂ 'ਤੇ ਵੱਢੀਆਂ ਗਈਆਂ, ਉਂਗਲਾਂ 'ਤੇ ਕੱਟੀਆਂ ਗਈਆਂ, ਪਰ ਕਿਸੇ ਨੇ ਸੀ ਨਹੀਂ ਕੀਤੀ, ਉਫ ਵੀ ਨਹੀਂ ਕੀਤੀ, ਪਤਾ ਵੀ ਨਹੀਂ ਚੱਲਿਆ ਕਿ ਉਂਗਲੀਆਂ ਕੱਟੀਆਂ ਗਈਆਂ ਨੇ। ਉਸਨੇ ਯੂਸਫ ਪੇ ਕੱਟੀ ਮਿਸਰ ਮੇਂ ਅੰਗੁਸ਼ਤੇ ਜ਼ਨਾ, ਉਸਨੇ ਯੂਸਫ ਪੇ ਕੱਟੀ ਮਿਸਰ ਮੇਂ ਅੰਗੁਸ਼ਤੇ ਜ਼ਨਾ, ਯਾਨੀ ਕਿ ਔਰਤਾਂ ਮਿਸਰ ਦੀਆਂ ਨੇ ਆਪਣਾ ਜਨਾਬਲਾ ਉਂਗਲੀਆਂ ਕੱਟ ਲਈਆਂ, ਅਤੇ ਸੀ ਵੀ ਨਾ ਕੀਤੀ, ਉਫ ਵੀ ਨਾ ਕੀਤੀ, ਇੰਨੀਆਂ ਮਹਿਬ ਹੋ ਗਈਆਂ, ਇੰਨੀਆਂ ਰੁੱਝ ਗਈਆਂ, ਇੰਨੀਆਂ ਖੁੱਭ ਗਈਆਂ, ਕਿਹਦੇ 'ਚ? ਹਜ਼ਰਤ ਯੂਸਫ ਦੇ ਹੁਸਨ 'ਚ। ਉਸਨੇ ਯੂਸਫ ਦੇਖ ਕਰ ਮਿਸਰ ਮੇਂ ਅੰਗੁਸ਼ਤੇ ਦਨਾ, ਯਾਨੀ ਕਿ ਔਰਤਾਂ ਨੇ ਹੱਥ ਦੀਆਂ ਉਂਗਲੀਆਂ ਕੱਟ ਲਈਆਂ। ਉਸਨੇ ਯੂਸਫ ਪੇ ਕੱਟੀ ਮਿਸਰ ਮੇਂ ਅੰਗੁਸ਼ਤੇ ਦਨਾ, ਅੱਗੋ ਸਾਹਬਾ ਕਹਿੰਦੇ ਨੇ ਤੇਰੇ ਨਾਮ ਪੇ ਸਰ ਕਟਾਤੇ ਹੈ ਮਰਦਾਨੇ ਅਰਬ। ਸੁਣਿਆ ਉੱਧਰ ਯੂਸਫ ਦਾ ਹੁਸਨ ਵੇਖਿਆ, ਉਸਨੇ ਯੂਸਫ ਵੇਖ ਕਰ ਅਤੇ ਜਨਾਬੇ ਵਾਲਾ ਉਂਗਲਾਂ ਮਿਸਰ ਦੀਆਂ ਔਰਤਾਂ ਨੇ ਕੱਟ ਲਈਆਂ, ਦਰਦ ਨਾ ਹੋਈ, ਤਕਲੀਫ ਨਾ ਹੋਈ, ਸੀ ਨਾ ਕੀਤੀ, ਅਤੇ ਅਗਰ ਹੁਸਨ ਦੇ ਵਿੱਚ ਇੰਨੀ ਤਾਕਤ ਹੈ, ਸੁਣਿਆ ਯੂਸਫ ਦੇ ਹੁਸਨ 'ਚ ਇੰਨੀ ਤਾਕਤ ਹੈ, ਸੁਣਿਆ ਅਸੀਂ ਸਾਹਬਾ ਇਹ ਆਖਦੇ ਤੇਰੇ ਨਾਮੇ ਨਾਮੀ ਇਸਵੇਂ ਗ੍ਰਾਮੀ 'ਚ ਇੰਨੀ ਕੁ ਜਾਨ ਹੈ, ਇੰਨੀ ਕੁ ਤਾਕਤ ਹੈ, ਤੇਰਾ ਨਾਂ ਸੁਣਦੇ ਹਾਂ ਸਾਰੇ ਅਰਬ ਦੇ ਲੋਕ ਧੌਣਾ ਲਵਾ ਛੱਡਦੇ ਨੇ। ਉਸਨੇ ਯੂਸਫ ਪੇ ਕਟੀ ਮਿਸਰ ਮੇਂ ਅੰਗੁਸ਼ਤੇ ਦਨਾ, ਤੇਰੇ ਨਾਮ ਪੇ ਸਰ ਕਟਾਤੇ ਹੈ ਮਰਦਾਨੇ ਅਰਬ। ਸੁਣਿਆ ਉਂਗਲਾਂ ਕੱਟ ਲੈਣੀਆਂ ਕੋਈ ਗੱਲ ਨਹੀਂ, ਹੁਸਨ ਦੇ ਵਿੱਚ ਖੁੱਬ ਜਾਣਾ ਕੋਈ ਗੱਲ ਨਹੀਂ, ਓਏ ਮਜ਼ਾ ਤੇ ਇਹ ਆਵੇ ਕਿ ਸੁਣਿਆ ਜਦੋਂ ਤੇਰਾ ਨਾਂ ਆਵੇ, ਜਦੋਂ ਤੇਰਾ ਨਾਂ ਆਵੇ ਸੁਣਿਆ ਤੇ ਸਾਰੇ ਮਰਦ ਅਗਾਂਹ ਹੋ ਕੇ ਧੌਣਾ ਅੱਗੇ ਕਰ ਦੇਣ, ਇਸ ਨਾਂ ਤੋਂ ਗਰਦਨਾ ਉਡਾ ਦਿਓ। ਉਸਨੇ ਯੂਸਫ ਪੇ ਕਟੀ ਮਿਸਰ ਮੇਂ ਅੰਗੁਸ਼ਤੇ ਦਨਾ, ਤੇਰੇ ਨਾਮ ਪੇ ਸਰ ਕਟਾਤੇ ਹੈ ਮਰਦਾਨੇ ਅਰਬ। ਸੁਣਿਆ ਅਸੀਂ ਅਰਬ ਦੇ ਲੋਕ ਹਾਂ, ਅਸੀਂ ਤੇਰੇ ਨਾਲ ਵਫਾ ਕਰਾਂਗੇ, ਅਸੀਂ ਤੇਰੇ ਨਾਲ ਮੁਹੱਬਤ ਕਰਨੇ ਹਾਂ, ਤੇਰੇ ਨਾਲ ਇਸ਼ਕ ਕਰਨੇ ਹਾਂ। ਸੁਣਿਆ ਜਦੋਂ ਤੂੰ ਦਾਵਤ ਦੇਵੇਂ, ਜਦੋਂ ਤੂੰ ਯਾਦ ਕਰੇ, ਅਸੀਂ ਹਰ ਚੀਜ਼ ਲੈ ਕੇ ਤੇਰੇ ਕੋਲ ਹਾਜ਼ਰ ਹੋ ਜਾਵਾਂਗੇ। ਅੱਲਾਹ ਨੇ ਫਰਮਾਇਆ ਇਹ ਉਹ ਲੋਕ ਨੇ, ਇਹਨਾਂ ਦੇ ਬਾਰੇ 'ਚ ਖੁਦਾ ਨੇ ਐਲਾਨ ਫਰਮਾ ਛੱਡਿਆ, ਫਰਮਾਇਆ ਜਿਹੜੇ ਸਾਹਬਾ ਬਦਰੀ ਨੇ ਇਹ ਜੋ ਅਮਲ ਮਰਦੀ ਕਰਨ ਇਹ ਜਨਤੀ ਜਨਤੀ ਨੇ, ਇਹ ਕਰਸਾ ਬੋਲ ਪਵੋ ਕੀ ਨੇ, ਕੌਣ ਸਾਹਬਾ? ਹਰ ਸਾਹਬੀ ਜਨਤੀ ਹੈ, ਮੇਰੇ ਨਬੀ ਦਾ ਹਰ ਸਾਹਬੀ ਜਨਤੀ ਹੈ, ਲੇਕਿਨ ਅੱਲਾਹ ਦੇ ਮਹਿਬੂਬ ਨੇ ਐਲਾਨ ਫਰਮਾਇਆ, ਫਰਮਾਇਆ ਜਿਹੜੇ ਬਦਰੀ ਸਾਹਬਾ ਨੇ ਨਾ ਇਹ ਜਿਹੜਾ ਮਰਜ਼ੀ ਅਮਲ ਕਰਨੇ ਜਨਤੀ ਜਨਤੀ ਨੇ, ਇਹ ਸਾਰੇ ਕੀ ਨੇ? ਜਨਤੀ ਜਨਤੀ ਨੇ। ਸਾਹਬਾ ਦੇ ਬਾਅਦ ਫਰਮਾਇਆ ਸਾਹਬਾ ਜਾ ਸਕਦਾ ਲੜਾਂਗੇ, ਮੈਂ ਜੇ ਤੁਸੀਂ ਐਸ ਦਿਲੋਂ ਲੜੋਗੇ ਨਾ ਤੇ ਇੱਕ ਮੇਰਾ ਸਾਹਬੀ 10 ਤੇ ਭਾਰੀ ਹੋਵੇਗਾ, ਯਾਨੀ 10 ਬੰਦੇ ਉਹਦੇ ਮੁਕਾਬਲੇ 'ਤੇ ਆਉਣਗੇ ਨਾ ਉਹ ਭਾਰਾ ਹੋਏਗਾ, 10 ਬੰਦੇ ਦਾ ਮੁਕਾਬਲਾ ਕਰੇਗਾ। ਨਬੀ ਅਲੈਹਿ ਸਲਾਤੁ ਵਸਲਾਮ ਨੇ ਅਕਾਲ ਅਲੈਹਿ ਸਲਾਤੁ ਵਸਲਾਮ ਫਰਮਾਇਆ ਮੇਰਾ ਇੱਕ ਬਦਰੀ ਸਾਹਬੀ ਅਤੇ 10 ਕਾਫਰ ਹੋਣ ਇੱਕ ਬਰਾਬਰ, ਅੱਲਾਹ ਨੇ ਐਲਾਨ ਫਰਮਾਇਆ, ਫਰਮਾਇਆ ਐ ਮਹਿਬੂਬ ਤੇਰਾ ਇੱਕ ਬਦਰੀ ਸਾਹਬੀ ਇੱਕ ਦੇ ਬਰਾਬਰ, ਯਾਨੀ ਬਰਾਬਰ ਅਗਰ 100 ਹੋਵੇਗਾ ਤਾਂ 200 ਦੇ ਮੁਕਾਬਲੇ 'ਤੇ,
ਕਿੰਨੇ ਹੋ ਗਏ 200 ਅਲ ਮੁਖਤਾਰ ਫਰਮਾਇਆ ਕਿ ਇਹ ਵਜ਼ਨੀ ਹੋਣਗੇ ਸਾਹਬਾ ਫਰਮਾਉਂਦੇ ਜਦੋਂ ਅਸੀਂ ਜੰਗ ਸ਼ੁਰੂ ਹੋਈ ਨਾ ਅਸੀਂ ਜੰਗ ਸ਼ੁਰੂ ਹੋਈਏ ਤਾਂ ਅਸੀਂ ਜਿਸ ਕਾਫਰ ਨੂੰ ਮਾਰਨ ਲੱਗਦੇ ਸਨ ਨਾ ਤਲਵਾਰ ਚੁੱਕ ਕੇ ਅਤੇ ਉਹਦੀ ਕਰਦਨ ਪਹਿਲਾਂ ਹੀ ਉੱਡ ਜਾਂਦੀ ਸੀ ਪਹਿਲਾਂ ਹੀ ਉੱਡ ਜਾਂਦੀ ਹੈ ਅੱਜ ਤੁਸੀਂ ਵੇਖਿਆ ਹੋਏਗਾ ਜਨਾਬ ਕਿ ਜਿਸ ਵੇਲੇ ਆਪਣਾ ਤਲਵਾਰ ਮਾਰਦੇ ਨੇ ਸਾਊਦੀ ਅਰਬ ਦੇ ਅੰਦਰ ਜਿਸ ਵੇਲੇ ਸਜ਼ਾਏ ਮੌਤ ਦਿੰਦੇ ਨੇ ਹਾਂਜੀ ਗਰਦਨ ਲਾਉਂਦੇ ਧੌਣ ਲਾਉਂਦੇ ਤਲਵਾਰ ਇਉਂ ਕਰਕੇ ਮਾਰਦੇ ਗਰਦਨ ਉਹ ਜਾ ਪੈਂਦੀ ਹੈ ਵੇਖੀ ਹੋਏਗੀ ਕਿਸੇ ਨੇ ਲਹਿੰਦੀ ਵੇਖੀ ਹੋਏਗੀ ਜਾਂ ਟੀ ਵੀ ਆਪਣਾ ਚੈਨਲ 'ਚ ਜਾਂ ਕਿਤੇ ਮੇਰਾ ਮਤਲਬ ਯੂਟਿਊਬ 'ਚ ਜਾਂ ਕਿਸੇ ਵੀ ਨੈੱਟ ਦੇ ਉੱਤੇ ਕਿਸੇ ਨੇ ਵੇਖੀ ਹੋਵੇਗੀ ਯਕੀਨਨ ਵੇਖੀ ਹੋਏ ਕਈਆਂ ਨੇ ਨਹੀਂ ਵੇਖੀ ਹੋਏਗੀ ਕਈਆਂ ਦਾ ਨਹੀਂ ਹੌਸਲਾ ਉਹ ਤਲਵਾਰ ਐਸਾ ਕਰਕੇ ਮਾਰਦਾ ਇੰਨੀ ਕੁ ਤੇਜ਼ ਹੁੰਦੀ ਹੈ ਕਿ ਉਹ ਜਨਾਬ ਗਰਦਨ ਜਿਹੜੀ ਲੱਥ ਕੇ ਤਨ ਦੱਸਣ ਦਾ ਮਕਸਦ ਇਹ ਵੀ ਕਿ ਤਲਵਾਰ ਤੇਜ਼ ਹੁੰਦੀ ਹੈ ਸਾਹਬਾ ਫਰਮਾਉਂਦੇ ਨੇ ਉਹ ਤਲਵਾਰਾਂ ਇੰਨੀਆਂ ਤੇਜ਼ ਸਨ ਕਿ ਅਸੀਂ ਜਦੋਂ ਚੁੱਕਦੇ ਸਨ ਚੁੱਕਣ ਤੋਂ ਪਹਿਲਾਂ ਹੀ ਉਹਨਾਂ ਦੀਆਂ ਧੌਣਾਂ ਲੱਥ ਜਾਂਦੀਆਂ ਸਨ ਕਿਸੇ ਦੀਆਂ ਸਾਡੇ ਪੈਰਾਂ 'ਚ ਡਿੱਗਦੀਆਂ ਸਨ ਤੁਸੀਂ ਦੱਸੋ ਮਾਰਨਾ ਤਾਂ ਮੰਨ ਜੇ ਅਸੀਂ ਮਾਰੀਏ ਤਲਵਾਰ ਮਾਰੀਏ ਤਾਂ ਤੌਣ ਪਰਾਂ ਡਿੱਗਣੀ ਚਾਹੀਦੀ ਸੀ ਲੇਕਿਨ ਜਦੋਂ ਅਸੀਂ ਤਲਵਾਰ ਚੁੱਕਦੇ ਹਾਂ ਤੌਣ ਸਾਡੇ ਪੈਰਾਂ 'ਚ ਡਿੱਗਦੀ ਸੀ ਇਵੇਂ ਮਹਿਸੂਸ ਹੁੰਦਾ ਸੀ ਜਿਵੇਂ ਖੁਦਾਈ ਇਮਦਾਦ ਆ ਗਈ ਹੈ ਖੁਦਾਈ ਇਮਦਾਦ ਆ ਗਈ ਹੈ ਨਬੀ ਅਲੈਹਿ ਸਲਾਤੁ ਵਸਲਾਮ ਨੇ ਫਰਮਾਇਆ ਆਕਾ ਫਰਮਾਉਂਦੇ ਨੇ ਤੁਹਾਡੀ ਇਮਦਾਦ ਫਰਿਸ਼ਤਿਆਂ ਨੇ ਕੀਤੀ ਹੈ ਤੁਹਾਡੀ ਇਮਦਾਦ ਫਰਿਸ਼ਤਿਆਂ ਨੇ ਕੀਤੀ ਹੈ ਉਹ 313 ਹੋਣ 312 ਹੋਣ ਉਹ ਥੋੜ੍ਹੀ ਜਿਹੀ ਤਾਦਾਦ ਹੋਏ 1000 ਦਾ ਲਸ਼ਕਰ ਹੋਵੇ ਤਾਂ ਜਨਾਬਾ ਉਸ ਲਸ਼ਕਰ ਦਾ ਨਾਲ ਮੁਕਾਬਲਾ 313 ਤਾਂ ਨਹੀਂ ਕਰ ਸਕਦੇ ਬਾਜ਼ਾਰ ਮਾਇਆ ਇਹ ਉਹ ਲੋਕ ਸਨ ਜਿਨ੍ਹਾਂ ਜਹਾਦ ਅਕਬਰ ਕੀਤਾ ਹੈ ਇਹਨਾਂ ਨੇ ਦਿਲ ਨਾਲ ਅਹਿਦ ਕਰ ਲਿਆ ਕਿ ਅਸੀਂ ਇਸਲਾਮ ਦੀ ਖਾਤਰ ਜਾਨ ਵੀ ਕੁਰਬਾਨ ਕਰਨੀ ਹੈ ਤਾਂ ਜਾਨ ਲੈਣੀ ਵੀ ਹੈ ਜਦੋਂ ਬੰਦਾ ਇਰਾਦਾ ਕਰ ਲੈਣਾ ਕਿਸੇ ਕੰਮ ਦਾ ਉਸ ਮੰਜ਼ਿਲ ਨੂੰ ਪਾ ਲੈਂਦਾ ਉਸ ਮੰਜ਼ਿਲ ਨੂੰ ਸਕਰਾਤ ਜਿਹੜਾ ਨਾ ਬੜਾ ਇੱਕ ਦਾਨਸ਼ਵਰ ਉਹਨੇ ਆਪਣੇ ਮਜ਼ਹਬ ਨਾਲ ਇਖਤਲਾਫ ਰੱਖਿਆ ਉਹਨੇ ਬਹੁਤ ਸਾਰੇ ਮਜ਼ਹਬਾਂ ਨਾਲ ਇਖਤਲਾਫ ਰੱਖਿਆ ਲੇਕਿਨ ਉਹਨੇ ਇੱਕ ਗੱਲ ਕਹੀ ਉਹਨੇ ਕਿਹਾ ਜਦੋਂ ਬੰਦਾ ਕੋਈ ਇਰਾਦਾ ਕਰ ਲਵੇ ਕੋਈ ਬੰਦਾ ਸੋਚ ਲਵੇ ਕਿਸੇ ਦੇ ਬਾਰੇ 'ਚ ਤਾਂ ਉਹ ਬੰਦਾ ਉਹ ਕਰ ਲੈਂਦਾ ਕੋਈ ਕੰਮ ਹੈ ਦੁਨੀਆ ਦਾ ਅਗਰ ਬੰਦੇ ਨੇ ਸੁਬਾਹ ਉੱਠ ਕੇ ਨੀਅਤ ਕੀਤੀ ਇਹ ਬਾਅਦ ਅੱਲਾ ਨੇ ਮੁਸਲਮਾਨਾਂ ਨੂੰ ਇਮਾਨ ਵਾਲਿਆਂ ਨੂੰ ਇਜਾਜ਼ ਬਖਸ਼ਿਆ ਉਹ ਨੇਕੀ ਦਾ ਇਰਾਦਾ ਕਰਨ ਨੇਕੀ ਕਰਨ ਨਾ ਲੇਕਿਨ ਨੇਕੀ ਲਿਖੀ ਜਾਂਦੀ ਹੈ ਲੇਕਿਨ ਨੇਕੀ ਲਿਖੀ ਜਾਂਦੀ ਹੈ ਜਦ ਤੱਕ ਇੱਕ ਬੁਰਾਈ ਦੇ ਬਾਰੇ 'ਚ ਇਹ ਵੇ ਕਿ ਬੁਰਾਈ ਅਗਰ ਉਹ ਇਰਾਦਾ ਕਰ ਲੈਣ ਤਾਂ ਬੁਰਾਈ ਲਿਖੀ ਨਹੀਂ ਜਾਂਦੀ ਜਦ ਤੱਕ ਉਹ ਬੁਰਾਈ ਕਰ ਨਾ ਲਵੇ ਜਦ ਤੱਕ ਬੁਰਾਈ ਕਰ ਨਾ ਲਵੇ ਯਾਨੀ ਬੁਰਾਈ ਕਰੇਗਾ ਤਾਂ ਫਿਰ ਲਿਖੀ ਜਾਏਗੀ ਉਹ ਨੇਕੀ ਦਾ ਇਰਾਦਾ ਕਰੇ ਨੇਕੀ ਨਾ ਕਰੇ ਲੇਕਿਨ ਲਿਖੀ ਜਾਏਗੀ ਇਹ ਅੱਲਾ ਨੇ ਇਨਾਮ ਦਿੱਤਾ ਯਾ ਯੁਹੱਲਜ਼ੀਨ ਆਮਨੂ ਜਿਹੜੇ ਇਮਾਨ ਵਾਲੇ ਨੇ ਜਿਹੜੇ ਨਬੀ ਦਾ ਮੁਹੱਬਤ ਕਰਦੇ ਨੇ ਉਹਨਾਂ ਦੇ ਬਾਰੇ ਚੱਲਣ ਇਹ ਜਹਾਦ ਅਕਬਰ ਹੈ ਜਿਹੜਾ 313 ਨੇ ਕੀਤਾ ਜਹਾਦ ਅਸਗਰ ਨਹੀਂ ਕੀਤਾ ਉਹ ਕਤਾਲ ਹੋ ਰਹੇ ਮਾਇਆ ਜਦੋਂ ਅਸੀਂ ਤਲਵਾਰ ਚੁੱਕਦੇ ਹਾਂ ਗਰਦਨ ਮਾਰਨ ਲੱਗਦੇ ਸਨ ਕਾਫਰ ਨੂੰ ਅਤੇ ਕਾਫਰ ਦੀ ਧੌਣ ਲੈ ਕੇ ਪੈਰਾਂ 'ਚ ਇਹਦਾ ਮਤਲਬ ਫਰਮਾਇਆ ਅੱਲਾ ਦੇ ਮਹਿਬੂਬ ਅਸਾ ਜੰਗ ਤੋਂ ਜਦੋਂ ਫਾਰਗ ਹੋਏ ਤਾਂ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਪਤਾ ਤੁਹਾਡੀ ਮਦਦ ਕਿਹਨਾਂ ਨੇ ਕੀਤੀ ਯਾਰ ਸੱਲਮ ਇਸ ਤਰ੍ਹਾਂ ਹੋਇਆ ਇਸ ਤਰ੍ਹਾਂ ਮਾਮਲਾ ਮੇਰਾ ਆਕਾ ਨੇ ਫਰਮਾਇਆ ਤੁਹਾਡੀ ਅੱਲਾ ਨੇ ਮਦਦ ਕੀਤੀ ਤੁਹਾਡੀ ਅੱਲਾ ਨੇ ਮਦਦ ਕੀਤੀ ਦੱਸੋ ਸਾਰਾ ਜੱਗ ਇੱਕ ਪਾਸੇ ਹੋਵੇ ਰੱਬ ਮੇਰੇ ਨਾਲ ਹੋਵੇ ਕੋਈ ਵਿਗਾੜ ਸਕਦਾ ਸਾਰਾ ਜੱਗ ਇੱਕ ਪਾਸੇ ਹੋਵੇ ਰੱਬ ਤੁਹਾਡੇ ਨਾਲ ਹੋਵੇ ਕੋਈ ਵਿਗਾੜ ਸਕਦਾ ਤੂੰ ਬੇਲੀ ਤੇ ਸਭ ਜੱਗ ਬੇਲੀ ਅਨਬੇਲੀ ਵੀ ਫਿਰ ਬੇਲੀ ਤੂੰ ਬੇਲੀ ਤੇ ਸਭ ਜੱਗ ਬੇਲੀ ਅਨਬੇਲੀ ਵੀ ਬੇਲੀ ਉਹ ਇੱਕ ਇਕੱਲਾ ਬੰਦਾ ਹੋਵੇ ਤੇ ਉਹਦੇ ਨਾਲ ਖੁਦਾ ਖੜਾ ਹੋਵੇ ਉਹ ਖੁਦਾ ਦੀ ਜ਼ਾਤ ਨਾਲ ਖੜਾ ਹੋਵੇ ਉਹ ਲੱਖਾਂ ਲੋਕ ਉਹਦੇ ਮੁਖਾਲਫ ਹੋਣ ਉਹ ਮੁਖਾਲਫਤਾਂ ਕਰਨ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ ਕਿਉਂਕਿ ਉਹਦਾ ਆਸਰਾ ਹੈ ਤੂੰ ਬੇਲੀ ਤੇ ਸਭ ਜੱਗ ਬੇਲੀ ਇਦੋਂ ਤੋਂ ਕਿਉਂ ਮਰਾਦ ਹੈ ਕਿ ਜਾਲਾ ਤੇਰੇ ਨਾਲ ਯਾਰੀ ਹੋਈ ਤੇ ਫਿਰ ਹਰ ਉਹ ਜਾਣੇਗਾ ਜਿਹੜਾ ਨਹੀਂ ਜਾਣਦਾ ਹਰ ਉਹ ਜਾਣੇਗਾ ਜਿਹੜਾ ਨਹੀਂ ਜਾਣਦਾ ਹਰ ਉਹ ਮਿਲੇਗਾ ਜਿਹੜਾ ਕਦੀ ਮਿਲਣਾ ਨਹੀਂ ਚਾਹੁੰਦਾ ਹਰ ਇੱਕ ਉਹ ਵਾਕਫੀਅਤ ਕਰੇਗਾ ਜਿਹੜਾ ਵਾਕਫੀਅਤ ਨਹੀਂ ਕਰਨਾ ਚਾਹੁੰਦਾ ਜਿਹੜੇ ਤੇਰੇ ਕੋਲ ਨਫ਼ਰਤ ਕਰਨਗੇ ਤੇਰੇ ਕਰੀਬ ਆਉਂਦੇ ਹਾਸ਼ਮੰਦ ਹੋਣਗੇ ਇਹਦਾ ਮਕਸਦ ਹੀ ਹੋਵੇ ਇਹਦਾ ਮਤਲਬ ਹੀ ਹੋਵੇ ਤੂੰ ਬੇਲੀ ਤੇ ਸਭ ਜੱਗ ਬੇਲੀ ਅਨਬੇਲੀ ਵੀ ਫਿਰ ਬੇਲੀ ਅਨਬੇਲੀ ਵੀ ਫਿਰ ਬੇਲੀ ਉਦੋਂ ਫਿਰ ਅਨਬੇਲੀ ਵੀ ਬੇਲੀ ਹੋ ਜਾਂਦੇ ਨੇ ਜਦੋਂ ਅੱਲਾ ਦੇ ਨਾਲ ਯਾਰੀ ਹੋਵੇ ਅੱਲਾ ਨਾਲ ਵਾਸਤੇ ਹੋਣ ਇਸ ਦਿਲੋਂ ਬੰਦਾ ਇਮਾਨ ਨਾਲ ਮਜ਼ਬੂਤ ਹੋਵੇ ਅੱਲਾ ਮਦਦ ਕਰਦਾ ਵੇ 313 ਦੀ ਮਦਦ ਅੱਲਾ ਕਰਦਾ ਵੇ ਅਤੇ ਯਾਦ ਰੱਖਿਓ ਫਿਰ ਜਿਹੜੇ ਫਲਸਤੀਨ ਦੇ ਵਿੱਚ ਰਹਿੰਦੇ ਨੇ ਉਹਨਾਂ ਦੀ ਵੀ ਅੱਲਾ ਮਦਦ ਕਰੇਗਾ ਅਗਰ ਉਹਨਾਂ ਦਾ ਇਮਾਨ ਮਜ਼ਬੂਤ ਹੋ ਗਿਆ
ਜਿਹੋ ਜਿਹਾ ਉਹ ਬਦਰੀ ਸਾਹਿਬਾਂ ਦਾ ਇਮਾਨ ਮਜ਼ਬੂਤ ਸੀ, ਫਿਰ ਇਹ ਕਸ਼ਮੀਰ ਵਾਲਿਆਂ ਦਾ ਕਸ਼ਮੀਰ ਵਾਲਿਆਂ ਦੀ ਅੱਲਾ ਮਦਦ ਕਰੇਗਾ, ਚਚੀਨੀ ਵਾਲਿਆਂ ਦੀ ਅੱਲਾ ਮਦਦ ਕਰੇਗਾ, ਅੱਲਾ ਪਾਕ ਜਨਾਬ ਜਿਹੜੇ ਇਸ ਫਲਸਤੀਨੀ ਨੇ ਉਹਨਾਂ ਦੀ ਅੱਲਾ ਮਦਦ ਕਰੇਗਾ, ਜਿੰਨੇ ਜਿੰਨੇ ਪੂਰੇ ਦੁਨੀਆਂ ਦੇ ਉੱਤੇ ਮੁਸਲਮਾਨ ਰਹਿੰਦੇ ਨੇ ਅੱਲਾ ਦੀ ਮਦਦ ਪੁਕਾਰ ਰਹੇ ਨੇ, ਉਹ ਜਦੋਂ ਅੰਦਰੋਂ ਠੀਕ ਹੋ ਜਾਣਗੇ, ਮਜ਼ਬੂਤ ਹੋ ਜਾਣਗੇ, ਉਹ ਅੰਦਰ ਨੇ ਨਮਾਜ਼ ਅੱਛੀ, ਹਜ ਅੱਛਾ, ਰੋਜ਼ਾ ਅੱਛਾ, ਜ਼ਕਾਤ ਅੱਛੀ, ਮਗਰ ਮੈਂ ਬਾਵਜੂਦ ਇਸਕੇ ਮੁਸਲਮਾਨ ਨਹੀਂ ਹੋ ਸਕਤਾ, ਨਾ ਜਬ ਤੱਕ ਕੱਟ ਬਤਹਾ ਕਿ ਇੱਜ਼ਤ ਪਰ ਖੁਦਾ ਸ਼ਾਹਦ ਹੈ ਕਾਮਲ ਮੇਰਾ ਇਮਾਨ ਨਹੀਂ ਹੋ ਸਕਦਾ। ਜਿੰਨੀ ਦੇਰ ਤੱਕ ਇਮਾਨ ਮਜ਼ਬੂਤ ਨਹੀਂ ਹੋਵੇਗਾ, ਉਨੀ ਦੇਰ ਤੱਕ ਮਦਦਾਂ ਨਹੀਂ ਆਉਣਗੀਆਂ, ਅੱਲਾ ਦੀ ਮਦਦ ਨਹੀਂ ਆਏਗੀ, ਫਰਿਸ਼ਤੇ ਨਹੀਂ ਆਉਣਗੇ। ਫਰਿਸ਼ਤੇ ਉਦੋਂ ਹੀ ਆਉਣਗੇ ਜਦੋਂ ਬੰਦੇ ਦੇ ਅੰਦਰੋਂ ਮਜ਼ਬੂਤ ਹੋਵੇਗਾ, ਜਦੋਂ ਅੰਦਰੋਂ ਬੰਦੇ ਦੇ ਅੰਦਰ ਮੁਹੱਬਤ ਇਸ਼ਕ ਦਾ ਵਲਵਲਾ ਆਏਗਾ, ਫਿਰ ਇਨਸ਼ਾਅੱਲਾ ਅੱਲਾ ਦੇ ਫਜ਼ਲਾਂ ਕੋਈ ਦੂਰ ਨਹੀਂ, ਫਿਰ ਦੂਰ ਨਹੀਂ ਕਿ ਅੱਲਾ ਦੀਆਂ ਮਦਦਾਂ ਅਸਮਾਨਾਂ ਤੋਂ ਜ਼ਮੀਨ 'ਤੇ ਆਉਣਗੇ। ਅੱਲਾ ਤਬਾਰਕ ਵਤਾਲਾ ਜੱਲਾ ਸ਼ਾਹ ਨੂੰ ਮੇਰੀ ਹਾਜ਼ਰੀ ਕਬੂਲ ਫਰਮਾਏ, ਤੁਹਾਡਾ ਆਉਣਾ ਜਾਣਾ ਕਬੂਲ ਫਰਮਾਏ।